सुनीता ने मेरा बंदा सामया होया, सारा पैसा खा गई, 20-25 लाख रुपया खा गई। दोए भाई नाल नहीं फिरदा गड्डी च, आप सुनीता चढ़ी फिरती आ। मेरी धी यार मैं दोए छाल मार रहे नहर च। एक औरत वालों अपनी 14 साल की धी के नाल मिल के नहर के विच छलांग मार दिती। जिवें ही यह खबर सामने आई, मापियां दे पैरां थल्लों जमीन खिसक गई। आखिर होया की अजिहा? औरत ने नहर के विच छलांग मारन तो पहला एक वीडियो भी बनाई, तो जिस दे विच उसने अपने पति के उत्ते इल्जाम लगाए ने। जिवें ही उसने इल्जाम लगाए, उस तो बाद वीडियो बंद होंदी है, तो खबर सामने आउंदी है कि उस औरत ने अपनी 14 साल की धी के नाल नहर में छलांग मार दिती। जिवें ही गोताखोरों इस दी खबर मिलती है, पुलिस को खबर मिलती है, उन्हां वल्लों मौके पर तफ्तीश शुरू कर दी जाती है। फिलहाल इस सारे मामले के दोवां नूं बाहर जरूर कढ लिया गया, पर इस दौरान 14 साल की धी की मौत हो गई है, तो माँ हले अपनी जिंदगी अते मौत की लड़ाई हस्पताल विच लड़ रही है, जिसनों लैके पुलिस का कहना है कि उस कुड़ी दे मापियां दे बयान दे उत्ते कार्रवाई की जा रही है। मापियां दा कहना है कि उन्हां दा जवाई उन्हां दी धी नूं पिछले 3 सालां तों तंग परेशान कर रहा सी, 2 नंबर दा काम करदा है, जिस कारण उन्हां दी धी रोस के घरों बाहर आई सी, ते उसे ने यानी कि उन्हां दे जवाई ने ही उन्हां नूं नहर विच धक्का दे दिता है। उस औरत दा इल्जाम है कि उसका पति किसी होर औरत दे नाल संबंध रखता है, तो उस दे कमाई दे 20-25 लाख रुपया उस औरत दे उत्ते भी उजाड़ दिता है। खुदकुशी करने तो पहला उस औरत ने एक वीडियो बनाई सी, पहला वो वीडियो सुनाने आ। असी मामा धीआ सुनीता दे कारण मर रहे हां, सुनीता ने मेरा बंदा सामया होया, मेरा पुत्र रोलता, सुनीता नाल सजा देनी चाहीदी, वध तो वध शेयर करियो। मैं सुनीता दे कारण मेरी धी नूं छड्ड के नहीं मैं जा सकी। मेरी धी यार मैं दोए छाल मार रहे नहर च। सुनीता ने मेरा घर पट रखा गा, मेरा बंदा खोर के सुनीता ने भाइयों नूं धमकियां दवा रही है, मेरे बंदे तो मारन दा खतरा मैनू, सानू मावां धीआं नूं मारन दा खतरा, सानू तिन्ने मां पुत नूं, मेरे पुत नूं मैं दस के नहीं आई हैगी। वध तो वध सज़ा देनी चाहिए दे भाइयों नूं। दोए भाई नाल नहीं फिरदा गड्डी च, आप सुनीता चढ़ी फिरदी आ। सुनीता भजो, सारा टब्बर इन्हां दा चढ़िया फिरदा, मेरा सारा पैसा खा गई, 20-25 लाख रुपया खा गई, मेरी 6-7 तोले सोने दे खा गई, मेरा सब कुछ, कोठी मेरी ते कब्जा लैण नूं फिरदी आ। वध तो वध शेयर करियो मेरे मुंडे नाल लग्यो। हाई पाई हुण इस सारे मामले दे विच मां प्यो दे बयान तुहाडे नाल रूबरू करदे आ, जिस विच उह अपने जवाई मनजीत सिंह दे उत्ते गंभीर इल्जाम लगा रहे ने। ਕੀ ਨਾਮ ਹੈ ਬਾਪੂ ਜੀ ਤੁਹਾਡਾ? ਪੂਰਾ ਸਿੰਘ ਜੀ। ਇਹ ਜਿਹੜੀ ਬੇਟੀਆਂ ਜਿਹੜੇ ਪਾਗਲੇ ਛਲਾਂਗ ਮਾਰੀਆਂ, ਤੁਹਾਡੀਆਂ ਕੀ ਲੱਗਦੀਆਂ ਸੀ? ਇੱਕ ਮੇਰੀ ਦੋਤੀ ਸੀ, ਇੱਕ ਮੇਰੀ ਧੀ ਸੀ। ਉਮਰ ਕਿੰਨੀ ਸੀ ਇਹਨਾਂ ਦੀ? ਉਮਰ ਤਾਂ ਜੀ ਹੈ 35 ਸਾਲ ਦਾ। ਤੇ ਜਿਹੜੀ ਬੱਚੀ ਦੀ ਮੌਤ ਹੋਈ ਹੈ ਉਹਨਾਂ ਦੀ 14 ਸਾਲ। ਕੀ ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ ਜੀ? ਕਾਰਨ ਤਾਂ ਇਹੀ ਮੰਨਦੇ ਹੋ, ਭੁੱਖੇ ਰਹਿੰਦੇ ਸੀ ਉਹ ਕੰਜਰ। ਨਾਮ ਨੂੰ ਕੀ ਹੈ ਤੁਹਾਡੇ ਜੁਆਈ ਦਾ? ਜੁਆਈ ਦਾ ਮਨਜੀਤ ਸਿੰਘ। ਕੰਮ ਕੁੰਮ ਕੁਛ ਕੀ ਕਰਦਾ? ਕੰਮ ਆਏ ਬਲੈਕ ਦਾ ਕਰਦੇ। ਕੀ ਕਰਦਾ ਉਹ? ਬਲੈਕ ਕਰਦਾ ਜੀ। ਬਲੈਕ ਹੀ ਕਰਦਾ। 2 ਨੰਬਰ ਦਾ ਧੰਦਾ, 2 ਨੰਬਰ ਧੰਦਾ ਕਰਦੇ ਉਹ ਪਵਾਉਂਦਾ, ਤੇ ਉਹਨਾਂ ਨੂੰ ਇਹ ਵਿਚਾਰੇ ਬੁਰਾ ਹਾਲ ਦਿਹਾੜੀ ਕਰਦੇ ਸੀ। ਕਿੰਨੇ ਸਾਲ ਤੋਂ ਇਹਨਾਂ ਦਾ ਰਿਲੇਸ਼ਨ? ਇਹਦਾ ਜੀ ਹੋ ਗਏ 2-3 ਸਾਲ ਜੀ। ਤੇ 3 ਸਾਲ ਤੋਂ ਲੜਾਈ ਚੱਲ ਰਹੀ ਸੀ? ਹਾਂ, ਲੜਾਈ ਚੱਲਦੀ ਚੱਲਦੀ। ਕਦੀ ਸਮਝੌਤਾ ਨਹੀਂ ਕਰਾਇਆ? ਸਮਝੌਤਾ ਕਰਿਆ ਜੀ, ਮੰਨਦੇ ਨਹੀਂ ਕਿਸੇ ਦੀ ਗੱਲ। ਮੰਨਿਆ ਨਹੀਂ ਪੂਰਾ। ਬਥੇਰੇ ਹੁੰਦੀ ਜੀ ਕਦੀ ਥਾਣੇ ਵੀ ਪੁਲਸਾਂ ਹੀ ਪਏ ਤੁਹਾਡੀ ਬੱਚੀ ਨਾਲ ਗੱਲ ਹੋਈ ਸੀ? ਹਾਂ ਜੀ। ਕਿ ਤੂੰ ਮੈਂ ਇਤਨਾ ਵੱਡਾ ਸਟੈਪ ਚੱਕ ਰਹੀ ਆ, ਕੀ ਗੱਲਬਾਤ ਹੋਈ ਸੀ? ਕੁਝ ਦੱਸਿਆ? ਨਾ ਨਾ। ਕਿ ਮੈਂ ਦੁਖੀ ਆ? ਇਤਨਾ ਦੁਖੀ ਕਿਹਾ ਜੀ? ਬਹੁਤ ਦੁਖੀ ਆ, ਬਹੁਤ ਜ਼ਿਆਦਾ ਦੁਖੀ ਆ ਜੀ। ਗੱਲ ਕਰਦੀ ਸੀ ਤੁਹਾਡੇ ਨਾਲ? ਹਾਂ, ਸਾਡੇ ਨਾਲ ਗੱਲ। ਅੱਜ ਕੱਲ ਕਿਤੇ ਵਜੇ ਹੋਈ ਤੁਹਾਨੂੰ? ਅੱਜ ਸਾਨੂੰ 4 ਵਜੇ ਨਾਲ ਗੱਲ ਹੋਈ। ਕੁੜੀ ਨਾਲ ਹੋਈ ਸੀ? ਹਾਂ, ਕੁੜੀ ਨੇ ਸਾਨੂੰ ਫੋਨ ਕਰਿਆ ਤਾਂ ਸੀ। ਕੀ ਕਿਹਾ ਉਹਨੇ ਕੁੜੀ ਨੇ? ਉਹ ਕਹਿੰਦੀ ਮੈਂ ਮੇਰੇ ਮਗਰ ਲੱਗ ਰਿਹਾ, ਉਹ ਮੇਰੇ ਵੀ ਮੈਨੂੰ ਗਾਲਾਂ ਕੱਢ ਰਿਹਾ। ਇਸ ਤਰ੍ਹਾਂ ਕਹਿੰਦਾ ਕਿੱਥੇ ਗਈ ਤੂੰ, ਕਿੱਥੇ ਆਈ? ਕੀ ਨਾਮ ਹੈ ਮਾਤਾ ਜੀ? ਰਾਣੀ ਆ ਜੀ। ਅੱਜ ਰੋ ਰਹੇ ਹੋ, ਕੀ ਕਾਰਨ ਕੀ ਹੈ? ਜੀ ਮੇਰੀ ਬੇਟੀ ਦਾ
ਮਾਵਾਂ ਧੀਆਂ ਦੇ ਮਗਰ ਲੱਗਿਆ ਸੀ ਆਪ ਸਾਰਾ ਟੱਬਰ ਉਹਨਾਂ ਦਾ ਲੱਗਿਆ ਹੋਇਆ ਸੀ ਮਗਰ ਮੈਨੂੰ ਕਹਿੰਦੀ ਵੀ ਬਚਾ ਲਓ ਜੇ ਬਚਾਇਆ ਜਾਂਦੇ ਮੈਂ ਆਪਦੇ ਭਰਾ ਨੂੰ ਕਹਿੰਦੀ ਭਰਾ ਬੇਚਾਰਾ ਸਹੁਰੇ ਗਿਆ ਹੋਇਆ ਸੀ ਜਦੋਂ ਉਹ ਆਇਆ ਉਦੋਂ ਧੱਕਾ ਮਾਰ ਕੇ ਪਾਰ ਗਏ ਉਦੋਂ ਧੱਕਾ ਮਾਰ ਕੇ ਪਾਰ ਗਏ ਜਦ ਨੂੰ ਮੇਰਾ ਪੁੱਤਾ ਕੁਛ ਗੱਲਬਾਤ ਹੋਈ ਹੋਈ ਮਗਰ ਕਹਿੰਦੀ ਗੱਡੀ ਭਰੀ ਹੋਈ ਮੇਰੇ ਮਗਰ ਲੱਗੀ ਹੋਈ ਆ ਕਹਿੰਦੇ ਸੀ ਉਹਦੇ ਜਾਂ ਸਹੁਰੇ ਸੀ ਜਾਂ ਨਾ ਨਾ ਉਹ ਤੇ ਭਿੱਖੀ ਵਾਲੇ ਭਿੱਖੀ ਵਾਲੇ ਕੌਣ ਹੈ ਇਹ ਜਿਹੜੇ ਉਹਨੂੰ ਰੱਖੀ ਬੈਠੇ ਜਿਹੜੀ ਉਹਨੂੰ ਰੱਖੀ ਬੈਠੀ ਆ ਉਹੀ ਸੀ ਉਹਦੀ ਮਾਂ ਦੇ ਬੱਚੇ ਆ ਕੇ ਹਾਂਜੀ ਹਾਂ ਇਹਦੇ ਕਿੰਨੇ ਬੱਚੇ ਸੀ ਇਹਦੇ ਦੋ ਤੇ ਜੀ ਕੌਣ ਕੌਣ ਹੈ ਇਹਦੇ ਚ ਇਹਦੇ ਮੁੰਡੇ ਦੇ ਨਾਂ ਕੀ ਆ ਇਹਦੇ ਮੁੰਡੇ ਦੇ ਨਾਂ ਕਿੰਨੀ ਉਮਰ ਆ ਮੁੰਡੇ ਦੀ 12-13 14 ਕੁ ਸਾਲ ਵਿਆਹ ਨੂੰ ਕਿੰਨੇ ਸਾਲ ਹੋਏ ਆ ਹੋ ਗਏ ਹੁਣੇ ਪਟਿਆਲੇ ਵੀ ਕਰੀ ਭਵਾਨੀਗੜ੍ਹ ਵੀ ਕਰੀ ਜੀ ਚੰਨੋ ਵੀ ਕਰੀ ਭਿੱਖੀ ਵੀ ਕਰੀ ਅਸੀਂ ਕੋਈ ਨੀ ਉਹਨੂੰ ਸਾਡੀ ਕਦੀ ਸਮਝਾਇਆ ਨੀ ਮੁੰਡੇ ਨੂੰ ਬਥੇਰਾ ਸਮਝਾਇਆ ਜੀ ਕੋਈ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਕਹਿੰਦੇ ਵੀ ਜਿਵੇਂ ਸਾਡੀ ਕੁੜੀ ਦੀ ਗੱਲ ਬਣੀ ਐਵੇਂ ਬਣਨੀ ਚਾਹੀਦੀ ਹੈ ਖੈਰ ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹ ਮਾਪਿਆਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਿਹਾ ਹੈ ਫਿਲਹਾਲ ਕੈਮਰੇ ਸਾਹਮਣੇ ਪੁਲਿਸ ਨੇ ਕੁਝ ਵੀ ਬੋਲਣ ਤੋਂ ਹਜੇ ਮਨਾ ਕਰ ਦਿੱਤਾ ਹੈ ਉਸੇ ਦੂਜੇ ਪਾਸੇ ਜੋ ਗੋਤਾਖੋਰ ਹੈ ਜਿਨ੍ਹਾਂ ਵੱਲੋਂ ਦੋਵਾਂ ਨੂੰ ਬਾਹਰ ਕੱਢਿਆ ਗਿਆ ਸੀ ਜਿਸ ਦੌਰਾਨ ਇੱਕ 14 ਸਾਲਾ ਕੁੜੀ ਦੀ ਮੌਤ ਹੋ ਗਈ ਸੀ ਉਹਨਾਂ ਦਾ ਬਿਆਨ ਸੁਣਦੇ ਆ ਕਿ ਆਖਰ ਉਹਨਾਂ ਤੱਕ ਇਹ ਖਬਰ ਪਹੁੰਚੀ ਕਿਵੇਂ ਹੈ ਭਾਰਦਵਾਜ ਜੀ ਬੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਸੰਗਾ ਜੀ ਪਸਿਆਣਾ ਪੁੱਲ ਵਿੱਚੋਂ ਅੱਜ ਇੱਕ ਮਹਿਲਾ ਵੱਲੋਂ ਨਾ ਇੱਕ ਬੇਟੀ ਨੂੰ ਲੈ ਕੇ ਭਾਗੜੇ ਛਲਾਂਗ ਮਾਰੀ ਗਈ ਮਾਮਲਾ ਕੀ ਹੈ ਮਾਮਲਾ ਇਦਾਂ ਵੀ ਇੱਕ ਨਾ ਸਾਨੂੰ ਹੋਰ ਇਨਫੋਰਮੇਸ਼ਨ ਆਈ ਸੀ ਵੀ ਇੱਕ ਲੜਕੀ ਕੱਲ ਦੀ ਰਾਤ ਦੀ ਮਿਸਿੰਗ ਹੈ ਜਿਹਨੂੰ ਗੋਤਾਖੋਰ ਲੱਭਣ ਵਾਸਤੇ ਲੱਗੇ ਸੀਗੇ ਪਰਿਵਾਰ ਨਾਲ ਸੰਪਰਕ ਹੋਏ ਸੀ ਉਸੇ ਦੌਰਾਨ ਗੋਤਾਖੋਰ ਉੱਥੇ ਆਪਣਾ ਕੰਮ ਕਰ ਰਹੇ ਸੀਗੇ ਔਰ ਰਾਹ ਚੱਲਦਾ ਰੋਡ ਹੁੰਦਾ ਕਿਉਂਕਿ ਅਜੇ ਵੋਟਾਂ ਟਾਈਮ ਸੀਗਾ ਪਬਲਿਕ ਆਉਂਦੀ ਜਾਂ ਪਿੰਡਾਂ ਦਾ ਮਾਹੌਲ ਸੀਗਾ ਤੇ ਇਸ ਕਰਕੇ ਮੈਂ ਪਬਲਿਕ ਤੇ ਗੋਤਾਖੋਰਾਂ ਦੀ ਮਦਦ ਨਾਲ ਉੱਥੇ ਇੱਕ 14 ਸਾਲ ਦੀ ਬੱਚੀ ਜੋ ਸੀ ਔਰ ਇੱਕ ਜੋ ਉਹਦੀ ਮਾਂ ਸੀਗੀ ਉਹਨਾਂ ਨੇ ਭਾਖੜਾ ਨਹਿਰ ਦੇ ਵਿੱਚ ਜੰਪ ਕਰਤਾ ਕਿਉਂਕਿ ਜੰਪ ਇਸ ਕਰਕੇ ਕਰਿਆ ਕਿਉਂਕਿ ਉਹਦੇ ਅੱਗੇ ਪਿੱਛੇ ਕੁਛ ਵਿਅਕਤੀ ਜਿਹੜੇ ਸੀਗੇ ਉਹ ਭੱਜ ਰਹੇ ਸੀਗੇ ਸ਼ਾਇਦ ਉਹਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਕੁਛ ਕੋਸ਼ਿਸ਼ ਕਰ ਰਹੇ ਸੀਗੇ ਪਰ ਉਹਨੇ ਲੜਕੀ ਜਿਹੜੀ ਸੀ ਔਰਤ ਉਹ ਘਬਰਾ ਕੇ ਭਾਖੜਾ ਨਹਿਰ 'ਚੋਂ ਜੰਪ ਕਰਤਾ ਔਰ ਪਬਲਿਕ ਦੀ ਮਦਦ ਨਾਲ ਗੋਤਾਖੋਰ ਦੀ ਮਦਦ ਨਾਲ ਕਿਉਂਕਿ ਪਬਲਿਕ ਨੇ ਬੜਾ ਸਹਿਯੋਗ ਕੀਤਾ ਉਹਨਾਂ ਦੀ ਮਦਦ ਨਾਲ ਕੁਛ ਲੜਕੇ ਜਿਹੜੇ ਇੱਥੇ ਰਜਿੰਦਰਾ ਸਿਵਲ ਹਸਪਤਾਲ ਦੇ ਵਿੱਚ ਉਹ ਬੱਚੀ ਨੂੰ ਤੇ ਉਹਦੀ ਮਾਂ ਨੂੰ ਲੈ ਕੇ ਆਏ ਨੇ ਉਹਨਾਂ ਦੀ ਮਦਦ ਜਦੋਂ ਰਜਿੰਦਰਾ ਦਾਖਲ ਕਰਾਇਆ ਤੇ ਹੁਣ ਪਤਾ ਲੱਗਿਆ ਵੀ ਜਿਹੜੀ ਬੱਚੀ ਸੀ 14 ਸਾਲ ਦੀ ਉਹਦੀ ਡੈਥ ਹੋ ਚੁੱਕੀ ਹੈ ਮਾਂ ਜਿਹੜੀ ਉਹ ICU ਦੇ ਵਿੱਚ ਭਰਤੀ ਹੈ ਜਿਹੜੀ ਔਰਤ ਹੈ ਉਹ ਸਮਾਣੇ ਦੀ ਰਹਿਣ ਵਾਲੀ ਹੈ ਤੇ ਡਲੋਚੀ ਕੋਈ ਪੈਂਦਾ ਕਿਉਂਕਿ ਪੂਰਾ ਪਰਿਵਾਰ ਨਾਲ ਸੰਪਰਕ ਨਹੀਂ ਹੋਇਆ ਤੇ ਬਾਕੀ ਪਰਿਵਾਰ ਜਿਵੇਂ ਤੁਹਾਨੂੰ ਦੱਸੂਗਾ ਕੀ ਉਹਨਾਂ ਦਾ ਕੀ ਵਿਚਾਰ ਰੱਖੇ ਕੀ ਕਾਰਨ ਕੁਝ ਲੱਗਿਆ ਕੌਣ ਸੀ ਵਿਅਕਤੀ ਜਿਹੜੇ ਕਿਸੇ ਨੇ ਤਾਂ ਕਿਹਾ ਹੋਏਗਾ ਤੁਹਾਨੂੰ ਨਹੀਂ ਇਹ ਪਤਾ ਲੱਗਿਆ ਕਿ ਉਹ ਲੜਕੀ ਨੇ ਇੱਕ ਵੀਡੀਓ ਕਾਲਿੰਗ ਦੇ ਵਿੱਚ ਲੱਗੀ ਸੀਗੀ ਵੀਡੀਓ ਕਾਲਿੰਗ ਦੇ ਵਿੱਚ ਗੱਲ ਕਰੀ ਤੇ ਇੱਕ ਫੇਸਬੁੱਕ ਦੇ ਵਿੱਚ ਤੁਸੀਂ ਦੇਖੇ ਨਿਊਜ਼ ਜੋ ਚੱਲ ਰਹੀ ਹੈ ਕਿਉਂਕਿ ਲਾਈਵ ਵੀਡੀਓ ਬਣਾ ਕੇ ਪਾਉਣਾ ਤਾਂ ਉਹਨੇ ਲਾਈਵ ਵੀਡੀਓ ਪਾ ਕੇ ਆਪਣੀ ਜੀਵਨ ਜਿਹੜੀ ਲੀਲਾ ਸੀ ਉਹ ਕਹਿ ਰਹੀ ਸੀ ਵਾਰ ਵਾਰ ਮੇਰੇ ਪਿੱਛੇ ਲੱਗਿਆ ਕੋਈ ਆ ਮੈਨੂੰ ਮਾਰਦਾ ਕਿਉਂਕਿ ਪਰਿਵਾਰਿਕ ਜਿਹੜਾ ਮਸਲਾ ਹੈਗਾ ਉਹਨਾਂ ਦਾ ਫੈਮਿਲੀ ਮਸਲਾ ਜਿਹੜਾ ਘਰ ਵਾਲਾ ਹੈਗਾ ਉਹਦੇ ਨਾਲ ਕੋਈ ਡਿਸਪਿਊਟ ਚੱਲਦਾ ਸੀਗਾ ਉਸ ਕਰਕੇ ਉਹਨੇ ਲਾਈਵ ਵੀਡੀਓ ਪਾਈ ਹੈ ਔਰ ਉਸਨੇ ਭੱਜ ਕੇ ਜੰਪ ਕਰ ਲਿਆ ਹੁਣ ਪੋਸਟਮਾਰਟਮ ਸਵੇਰੇ ਹੋਊਗਾ ਪੋਸਟਮਾਰਟਮ ਸਵੇਰੇ ਹੋਊਗਾ ਕਿਉਂਕਿ ਬੱਚੀ ਜਿਹੜੀ ਹੈ ਉਹਦੀ ਡੈਥ ਹੋ ਚੁੱਕੀ ਮਾਂ ਸੀਰੀਅਸ ਹੈ ਬਾਕੀ ਪਰਿਵਾਰ ਜ਼ਿਆਦਾ ਬਿਹਤਰ ਦੱਸ ਸਕਦਾ ਵੀ ਕੀ ਮਾਮਲਾ ਉਹਨਾਂ ਦੇ ਘਰ ਦੇ ਵਿੱਚ ਕੀ ਦਿੱਕਤ ਹੈ ਕੀ ਪਰੇਸ਼ਾਨੀਆਂ ਨੇ ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਤੁਸੀਂ ਦੇਖ ਲਏ ਵੀ ਲਾਈਵ ਵੀਡੀਓ ਪਾਉਣਾ ਜਾਂ ਕੰਟਰੋਲ ਰੂਮ ਤੇ ਫੋਨ ਕਰਾ ਇਦਾਂ ਦੇ ਬਹੁਤ ਕੇਸ ਹੁੰਦੇ ਆ ਅਸੀਂ ਜਿਹੜਾ ਆਪਣਾ ਵਰਕ ਕਰ ਰਹੇ ਸੀਗੇ ਵੀ ਗੋਤਾਖੋਰ ਉੱਤੇ ਸਿਲੰਡਰ ਲਾ ਕੇ ਆਪਣਾ ਕੰਮ ਵੀ ਕਰ ਰਹੇ ਸੀ ਤੇ ਜਿਹੜੇ ਲੋਕ ਕੋਈ ਡੁੱਬ ਜਾਂਦਾ ਉਹਨਾਂ ਦੀ ਮਦਦ ਕਰਦੇ ਆ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕਰਦੇ ਸੀ ਜੀ ਪੁਲਿਸ ਉੱਥੇ ਨਾਲ ਹੀ ਥਾਣਾ ਹੈਗਾ ਜੀ ਪੁਲਿਸ ਨੂੰ ਨਾਲ ਦੇ ਨਾਲ ਇਨਫੋਰਮ ਹੋ ਜਾਂਦਾ ਕਿਉਂਕਿ ਪਸਿਆਣਾ ਪੁਲ ਖੁੰਜੇ ਚੀ ਖੁੰਦੇ ਦੇ ਨਾਲ ਹੀ ਉੱਥੇ ਥਾਣਾ ਹੈਗਾ ਤੇ ਉਹ ਪਰਿਵਾਰ ਨਾਲ ਤੁਹਾਡੀ ਨਾਲ ਗੱਲਬਾਤ ਹੋ ਰਹੀ ਹੈ ਆ ਪਰਿਵਾਰ ਮਿਲਿਆ ਹੈਗਾ ਹੁਣ ਸਦਮੇ ਦੇ ਵਿੱਚ ਨੇ ਘਬਰਾਏ ਹੋਏ ਨੇ ਤੇ ਪੂਰੀ ਗੱਲਬਾਤ ਕਰ ਨਹੀਂ ਪਾ ਰਹੇ ਬੜੇ ਖੈਰ ਮਾਪਿਆਂ ਨੇ ਤਾਂ ਇਲਜ਼ਾਮ ਆਪਣੇ ਜਵਾਈ ਤੇ ਲਗਾਏ ਨੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦੀ ਹੈ ਮਹਿਲਾ ਫਿਲਹਾਲ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ ਫਿਲਹਾਲ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਨੂੰ ਬਚਾ ਲਿਆ ਜਾਵੇਗਾ ਪਰ ਦੇਖਦੇ ਹਾਂ ਕਦੋਂ ਤੱਕ ਉਹ ਸਿਹਤਯਾਬ ਹੁੰਦੇ ਨੇ ਤੇ ਆਪਣਾ ਬਿਆਨ ਕੀ ਦਰਜ ਕਰਾਉਂਦੇ ਨੇ ਕੀ ਪੁਲਿਸ ਉਸ ਵੀਡੀਓ ਦੇ ਮੁਤਲਕ ਕਾਰਵਾਈ ਕਰਨਗੇ ਜਾਂ ਫਿਰ ਮਾਪਿਆਂ ਦੇ ਬਿਆਨਾਂ ਮੁਤਾਬਕ ਉਹਨਾਂ ਦੇ ਜਵਾਈ ਦੇ ਖਿਲਾਫ ਕਾਰਵਾਈ ਕਰਨਗੇ ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ ਔਨ ਏਅਰ